जल्दी तो जल्दी खेड मैदान के आ जाना। दशमेश कबड्डी क्लब नकोदर अते शहीद जथेदार हनुमान कबड्डी क्लब मोहाली, केवल सिंह जी घोलू माजरे वाले, जसा पी टी जी पंडित सुरखपुर, उधर दशमेश नकोदर के ऑर्गेनाइजर जिंदर खानोवाल जी पुजे हुए हैं, कलजीता मलिकवाला पुजा हुआ, धन्यवाद करते हैं। अज कलजीता नहीं खेड सकता खेड मैदान के, क्योंकि थोड़ा जहा अनफिट ऑपरेशन कराया हुआ मेरे वीर ने। मालिक अगे अरदास करते बई जल्दी सेहतयाब होकर पहलों की तरह कबड्डिया पा लग जाए, पहलों की तरह इतिहास रचन लग जाए खेड मैदान के। इधर मनदीप हथां दे विचों तिलकदा हुआ एक नंबर का होर वाधा करता हुआ अपनी टीम के लिए। चल बे मखणा पा कबड्डी लाओ, देखो सामने मखण इस वेले फिर तैयारी करता हुआ, थापिया मारदा हुआ लोहे वर्गे पट्टा ते किहड़ा नौजवान इस वेले डक के दिखावेगा कि मत्था टेक हंध्या च मखण शेर तुरिया जां फिर उड़ीकदे ने चट्टान वर्गे। फुरती पूरी है मखण दियां विच पट्टां, एक दे जोर दा जाफी भी पूरा माण कर दे, खड़ गया चौहां विच मौ बालिया जाफी किवें वेखो हथ दो तो चार कर दे, जाफी किवें हथ दो तो चार कर दे। गुरजीत दे नाल हुण वेखांगे जाफी किवें हथ दो तो चार करदे है। एक पासे जखेपलपण दा राज है, भरम जरे वाला गोपी कनेडा खेडिया कहिंदे वी शाने पंजाब दे लई, मुंडे ने बल्ले बल्ले कराई जोर दे नाल तगड़े जफे लाए है, जिवें कहिंदे वी लेलां दा जस्सी जफे लाउंदा, जिवें जलालपुरिया पाला बल्ले बल्ले कराउंदा। मैं बेनती करदा मोहाली ते नकोदर एक मिनट का समा बाकी है, जल्दी तो जल्दी दोनों टीमां खेड मैदान दे विच आ जाण। मोहाली अते नकोदर बिना देरी कीते खेड मैदान दे लागे पुज्जण। चल बे गबरूआ हल्की जी सट लगी नौजवान दे, परमात्मा अगे अरदास करते वी तत्ती वाह ना लगे इन्हां खिडारियां नूं कि लिश्क दे पिंडियां ते तिलकदी है मक्खी, नज़र लगन तो तवीत भी पाए हुए ने, बॉडी ढोल दे वांग है जड़ी वेखो, मेहनतां ला के मसल बनाए हुए ने, किसे ने फोटो बना के श्रद्धांजलि दित्ती बिछड़िया नूं, कईआं ने शेर बाज ते खंडे खुदवाए हुए ने, भदौड़ वालिया देख खिडारियां ने किवें नाम चन्न दे वांग चमकाए हुए ने, किवें नाम अपने चन्न दे वांग चमकाए हुए ने। खिडारियां दे नाम चमकदे आ अंबरां ते, लाओ उधले पासे पाई हुई कबड्डी, फिर डबल टच दे पॉइंट जिहड़ा इस वेले मान यह बजहेड़ी पिंड दा अपनी टीम दे लई जोड़दा हुआ। इहदे नाल ही मैच दा समां जिहड़ा उह समाप्त हो गया, जिथे अंकां दा वेरवा भी सांझा करदे आ उत्थे बेनती करदे आ वे नकोदर अते मोहाली बिना देरी कीते आ टीम खेड मैदान दे विच पुज जावे। नकोदर अते मोहाली उत्थे आपां अंकां दा वेरवा सांझा करदे आ भई इस मैच दे विचों साडे संदीप भाजी लेखा जोखा रखिआ, शहीद भगत सिंह कबड्डी क्लब कनेडा दे 31.5 नंबर, घग्गशोर दे 17 नंबर रहे ने, काफ़ी अंकों के नाल शहीद भगत सिंह कबड्डी क्लब कनेडा जेतू रही है। जिन्ना चिर दोनों टीम ग्राउंड दे विच नहीं आउंदियां दानी सजना दा आपां धन्नवाद करदे हां कि साडे बहुत ही सत्कारयोग प्यारा सिंह टंडवाड़ USA सन ऑफ साधु सिंह जी 21,000 रुपया, गुरदीप सिंह संधु काला लवली 21,000 रुपया, मेजर सिंह बहादुर सिंह संतोख सिंह संधु 15,000 रुपया, प्रीतम सिंह टंडवाड़ सन ऑफ करम सिंह 21,000 रुपया, शिंगारा सिंह संधु जूके धर्म सिंह 20,400 रुपया, इस तरह मुकेश कुमार बंटी कुलदीप कुमार सन ऑफ रशपाल सिंह जी 15,000 रुपया, हरमेश लाल सन ऑफ चंदन राम 15,000 रुपया, सतविंदर सिंह बिंदा जूके सन ऑफ बलबीर सिंह 15,000 रुपया, तरविंदर सिंह पिंदू कनेडा सन ऑफ तरसेम सिंह 21,000 रुपया, मक्कण सिंह टंडवाड़ कनेडा वाले 25,000 रुपया। इस खेड मेले के लिए योगदान देंदे आप धन्यवाद करते हैं। तो दशमेश कबड्डी क्लब नकोदर बिना देरी कीते टीम खेड मैदान के आ जाए। इधर मैं देखता भी मोहाली की टीम खेड मैदान के आ गई है, तो उधर नकोदर के खिडारी भी आ गए हैं। माइक तो प्रोफेसर मक्कण सिंह जी हकीमपुर वाले होंगे, एक पासे केवल सिंह जी घोलू माजरा गुरदीप परागपुर वालों वालों तैयार की हुई टीम जी है वह खेड मैदान होगी। मैं देखता भी चोटी के खिडारी स्टार खिडारी पुज गए ने दोनों टीमों के गले वर्गे, कहते भी बखूए का नाम रोशन कर चुके हैं। सो बहुत बहुत धन्यवाद। उते गुरविंदर सिंह बिल्ला जूके
15,000 ਅਮਰੀਕ ਸਿੰਘ ਕੋਨਰ ਸਨ ਆਫ ਅਵਤਾਰ ਸਿੰਘ ਵਿਲਜ ਗੁਨਾਚੌਰ 10,270 ਰੁਪਈਏ ਦਲਜੀਤ ਸਿੰਘ ਦੁੱਲੇ ਸਨ ਆਫ ਬਲਵੀਰ ਸਿੰਘ ਵਿਲਜ ਗੜੀ 10,000 ਰੁਪਈਆ ਪ੍ਰੀਤਮ ਸਿੰਘ ਸਨ ਆਫ ਕਿਸ਼ਨ ਸਿੰਘ 11,000 ਰੁਪਈਆ ਰੇਸ਼ਮ ਸਿੰਘ ਸੰਧੂ ਸਨ ਆਫ ਗੁਰਮੇਲ ਸਿੰਘ 11,000 ਰੁਪਈਆ ਲਖਵਿੰਦਰ ਸਿੰਘ ਛਿੰਦਾ ਸਨ ਆਫ ਮੋਹਨ ਸਿੰਘ 10,000 ਰੁਪਈਆ ਕੁਲਵੰਤ ਸਿੰਘ ਜੂਕੇ ਸਨ ਆਫ ਗੁਰਮੇਲ ਸਿੰਘ ਢਿੰਡਵਾੜ 10,300 ਰੁਪਈਆ ਅਤੇ ਇਸੇ ਤਰ੍ਹਾਂ ਰੇਸ਼ਮ ਸਿੰਘ ਲੰਬੜਦਾਰ ਸਨ ਆਫ ਸੋਹਣ ਸਿੰਘ 11,000 ਰੁਪਈਆ ਦਲਵਾਰਾ ਸਿੰਘ ਸੰਧੂ ਜੂਕੇ ਸਨ ਆਫ ਬੰਤਾ ਸਿੰਘ 11,100 ਰੁਪਈਆ ਹਰਜਿੰਦਰ ਸਿੰਘ ਢਿੰਡਵਾੜ ਕੈਨੇਡਾ ਸਨ ਆਫ ਨਛੱਤਰ ਸਿੰਘ 10,000 ਰੁਪਈਆ ਜਗਤਾਰ ਸਿੰਘ ਰਾਣਾ ਸਨ ਆਫ ਸੋਹਣ ਸਿੰਘ 11,000 ਰੁਪਈਆ ਅਮਰੀਕ ਸਿੰਘ ਢਿੰਡਵਾੜ ਸਨ ਆਫ ਗੁਰਦੇਵ ਸਿੰਘ 25,000 ਰੁਪਈਆ ਭਾਗ ਰਾਮ ਸਨ ਆਫ ਬਚਨਾ ਰਾਮ 11,000 ਰੁਪਈਆ ਸਵਰਨ ਸਿੰਘ ਜੀ 5,000 ਰੁਪਈਆ ਮਾਸਟਰ ਬਲਵੰਤ ਸਿੰਘ ਸਨ ਆਫ ਮਹਿੰਗਾ ਸਿੰਘ 5,000 ਰੁਪਈਆ ਬਲਜਿੰਦਰ ਕੌਰ ਪੁੱਤਰੀ ਤਰਸੇਮ ਸਿੰਘ 5,000 ਰੁਪਈਆ ਦਲੀਪ ਸਿੰਘ ਸੰਧੂ ਦੇ ਸਮੂਹ ਪਰਿਵਾਰ ਵੱਲੋਂ 15,000 ਰੁਪਈਆ ਬਲਜੀਤ ਸਿੰਘ ਬਿੱਲੂ ਚੌਹਾਨ ਜੂਕੇ ਸਨ ਆਫ ਦਿਆਲ ਰਾਮ 51,100 ਰੁਪਈਆ ਬਲਕਾਰ ਸਿੰਘ ਸੰਧੂ ਅਮਰੀਕ ਸਿੰਘ ਜੋਬਨ ਸਿੰਘ ਜੋਬਨਜੀਤ ਸਨ ਆਫ ਅਵਤਾਰ ਸਿੰਘ 5,000 ਰੁਪਈਆ ਅਵਤਾਰ ਸਿੰਘ ਜੀ ਖਟੜਾ ਸਨ ਆਫ ਬਿਕਰ ਸਿੰਘ 5,000 ਰੁਪਈਆ ਸੁਰਜੀਤ ਸਿੰਘ ਸੰਧੂ ਸਨ ਆਫ ਬੂਟਾ ਸਿੰਘ 51,100 ਰੁਪਈਆ ਗੁਰਲੇਖ ਸਿੰਘ ਸਤਨਾਮ ਸਿੰਘ ਸੰਧੂ ਸਨ ਆਫ ਦਰਸ਼ਨ ਸਿੰਘ 51,100 ਰੁਪਈਆ ਜੋਗਾ ਸਿੰਘ ਢਿਡਵਾੜ ਸਨ ਆਫ ਰਾਜੂ ਸਿੰਘ 5,000 ਰੁਪਈਆ ਕੁਲਦੀਪ ਸਿੰਘ ਸੰਧੂ ਦੁਬਈ ਵਾਲੇ ਸਨ ਆਫ ਮਲਕੀਤ ਸਿੰਘ 5,000 ਰੁਪਈਆ ਮੱਲਣ ਕੁਮਾਰ ਪੰਡਿਤ ਸ਼ਰਮਾ ਜੀ ਸਨ ਆਫ ਰਾਜੀਵ ਕੁਮਾਰ ਬਿੱਲਾ 5,000 ਰੁਪਈਆ ਜਸਵੀਰ ਕੌਰ ਪੋਤੀ ਲੰਬੜਦਾਰ ਗੁਰਬਚਨ ਸਿੰਘ 51,100 ਰੁਪਈਆ ਭਜਨ ਕੌਰ 51,100 ਰੁਪਈਆ ਗੁਰਦੇਵ ਰਾਮ ਸਨ ਆਫ ਦੁੱਲਾ ਰਾਮ 52,100 ਰੁਪਈਆ ਗੁਰਮੇਲ ਸਿੰਘ ਸੰਧੂ ਜੂਕੇ ਸਨ ਆਫ ਦਰਸ਼ਨ ਸਿੰਘ 51,100 ਰੁਪਈਆ ਜਸਪਾਲ ਪਾਲਾ ਸੋਹਣੇ ਦਾ ਪੋਤਾ 51,100 ਰੁਪਈਆ ਅਮਰਜੀਤ ਸਿੰਘ ਸਾਬਕਾ ਸਰਪੰਚ ਸਨ ਆਫ ਪਿਆਰਾ ਸਿੰਘ 51,100 ਰੁਪਈਆ ਸੋਹਣ ਸਿੰਘ ਸੰਧੂ ਜੂਕੇ ਸਨ ਆਫ ਕੇਰ ਸਿੰਘ 6,000 ਰੁਪਈਆ ਚੂੜ ਸਿੰਘ ਢਿੰਡਵਾੜ ਸਨ ਆਫ ਚੰਨਣ ਸਿੰਘ 51,100 ਰੁਪਈਆ ਜਸਵੀਰ ਸਿੰਘ ਕਾਲਾ USA ਸਨ ਆਫ ਬਖਸ਼ੀਸ਼ ਸਿੰਘ 51,100 ਰੁਪਈਆ ਹੀਸ਼ੂ ਰਾਮ ਸਨ ਆਫ ਬਤਨਾ ਰਾਮ 6,200 ਰੁਪਈਆ ਸੁਲੱਖਣ ਸਿੰਘ ਸਰਪੰਚ ਪਿੰਡ ਰਟੈਂਡਾ 51,100 ਰੁਪਈਆ ਗੁਰਨਾਮ ਸਿੰਘ ਸੰਧੂ ਸਨ ਆਫ ਪੂਰਨ ਸਿੰਘ 51,100 ਰੁਪਈਆ ਮੱਖਣ ਸਿੰਘ ਗਰਚਾ ਸਨ ਆਫ ਲੈਂਬਰ ਸਿੰਘ 51,100 ਰੁਪਈਆ ਜਸਪ੍ਰੀਤ ਬਸਰਾ ਸਨ ਆਫ ਰਵਿੰਦਰ ਸਿੰਘ 51,100 ਰੁਪਈਆ ਜਰਨੈਲ ਸਿੰਘ ਮੈਂਬਰ ਪੰਚਾਇਤ ਸਨ ਆਫ ਸਰਮਕ ਸਿੰਘ 3,100 ਰੁਪਈਆ ਜਰਨੈਲ ਸਿੰਘ ਸੰਧੂ ਸਨ ਆਫ ਕਲਤਾਰ ਸਿੰਘ 2,100 ਰੁਪਈਆ ਮਨਜੀਤ ਸਿੰਘ ਮੰਗੀ ਸਨ ਆਫ ਚੰਨਣ ਸਿੰਘ 2,000 ਰੁਪਈਆ ਪਰਮਜੀਤ ਸਨ ਆਫ ਮੇਜੂ ਰਾਮ 2,100 ਰੁਪਈਆ ਲਖਵਿੰਦਰ ਸਿੰਘ ਬਿੱਲਾ ਸਨ ਆਫ ਕਸ਼ਮੀਰ ਸਿੰਘ 2,100 ਰੁਪਈਆ ਇਸੇ ਤਰ੍ਹਾਂ ਦੇਵ ਸਿੰਘ ਢਿੰਡਵਾੜ ਸਨ ਆਫ ਮਾਲੀ ਸਿੰਘ 2,100 ਰੁਪਈਆ ਮੱਖਣ ਸਿੰਘ ਠੇਕੇਦਾਰ ਸਨ ਆਫ ਅਜੀਤ ਸਿੰਘ 3,100 ਰੁਪਈਆ ਸੋਹਣ ਸਿੰਘ ਸਨ ਆਫ ਭਗਵਾਨ ਸਿੰਘ 1,600 ਰੁਪਈਆ ਸੁੱਚਾ ਸਿੰਘ ਸਨ ਆਫ ਗੁਰਦਾਸ ਸਿੰਘ 2,100 ਰੁਪਈਆ ਸੁਰਜੀਤ ਸਿੰਘ ਮੰਗੀ ਸਨ ਆਫ ਅਵਤਾਰ ਸਿੰਘ 2,100 ਰੁਪਈਆ ਹਰਜਾਪ ਸਿੰਘ ਸਨ ਆਫ ਮੱਖਣ ਸਿੰਘ 2,000 ਰੁਪਈਆ ਇਹ ਯੋਗਦਾਨ ਦਿੰਦੇ ਨੇ ਖੇਡ ਮੇਲੇ ਦੇ ਵਿੱਚ ਸੋ ਮੈਂ ਧੰਨਵਾਦ ਕਰਦਾ ਜਿਹੜੇ ਬਾਕੀ ਦਾਨੀ ਸੱਜਣਾਂ ਦੇ ਨਾਮ ਰਹਿ ਗਏ ਉਹ ਅਗਲੇ ਮੈਚ ਦੀ ਜਦੋਂ ਬ੍ਰੇਕ ਹੋਵੇਗੀ ਫਿਰ ਆਪਾਂ ਅਨਾਊਂਸ ਕਰਾਂਗੇ ਸੋ ਨਾਲ ਹੀ ਮੈਂ ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜਿਹੜੇ ਦੂਰੋਂ ਦੂਰੋਂ ਚੱਲ ਕੇ ਆਏ ਹੈ ਅਤੇ ਹੁਣ ਮੁਕਾਬਲਾ ਸ਼ਹੀਦ ਜਥੇਦਾਰ ਹਨੂੰਮਾਨ ਕਬੱਡੀ ਕਲੱਬ ਮੋਹਾਲੀ ਅਤੇ ਦਸ਼ਮੇਸ਼ ਕਬੱਡੀ ਕਲੱਬ ਨਕੋਦਰ ਦੀਆਂ ਟੀਮਾਂ ਦੇ ਵਿਚਕਾਰ ਅਤੇ ਮਾਈਕ 'ਤੇ ਸਾਡੇ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਜ਼ਿੰਮੇਵਾਰੀ ਨਿਭਾਉਣਗੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਅਮਰਜੀਤ ਸਿੰਘ ਜੀ ਸੰਧੂ ਸਾਹਿਬ ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਹੈ ਜਥੇਦਾਰ ਬਲਵਿੰਦਰ ਸਿੰਘ ਜੀ ਤੁਹਾਨੂੰ ਮਾਣ ਜਾਂਦਾ ਇਹਨਾਂ ਜਥੇਦਾਰਾਂ ਦਾ ਜਥੇਦਾਰ ਬਲਵਿੰਦਰ ਸਿੰਘ ਜੀ ਗੜੀ ਵਾਲੇ ਸਟੇਜ 'ਤੇ ਸ਼ੋਭਤ ਹੈ ਜਿੰਨੇ ਵੀ ਇਸ ਇਲਾਕੇ ਦੇ ਮਹਾਨ ਜਥੇਦਾਰ ਹੈ ਉਹ ਸਾਰੇ ਹੀ ਅੱਜ ਵੀ ਆਏ ਨੇ ਅਤੇ ਜਥੇਦਾਰ ਬਲਵਿੰਦਰ ਸਿੰਘ ਜੀ ਮੈਨੂੰ ਉਮੀਦ ਹੈ ਵੀ ਸੰਧੂ ਸਾਹਿਬ ਉਹਨਾਂ ਨੂੰ ਵੀ ਤੁਸੀਂ ਅਪੀਲ ਕਰਦੇ ਹੋ ਵੀ ਕੱਲ੍ਹ ਵੀ ਆਉਣਗੇ ਔਰ ਅਸੀਂ ਫਤਿਹ ਬੁਲਾਉਂਦੇ ਹੈ ਜਥੇਦਾਰ ਬਹੁਤ ਹੀ ਸਤਿਕਾਰਯੋਗ ਅਮਰਜੀਤ ਸਿੰਘ ਜੀ
ਜੀ ਸਾਹਿਬ ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਅਤੇ ਨਾਲ ਹੀ ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਪੁੱਜੀਆਂ ਨੇ, ਅਸੀਂ ਉਹਨਾਂ ਦਾ ਵੀ ਹਾਰਦਿਕ ਸਵਾਗਤ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਰਾਮ ਸ਼ਰਨ ਜੀ ਰੰਧਾਵਾ ਸਰਕਲ ਪ੍ਰਧਾਨ, ਸਰਦਾਰ ਹਰਨੇਕ ਸਿੰਘ ਜੀ ਵੀ ਵਿਸ਼ੇਸ਼ ਤੌਰ 'ਤੇ ਆਏ ਹੈ, ਅਤੇ ਨਾਲ ਹੀ ਸਾਡੇ ਬਿੰਦਰ ਸੁਮਨ ਜੀ, ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੜੀ ਦੇਸ਼ ਕਬੱਡੀ ਕੱਪ ਦਾ ਜਿਹੜਾ ਹੈ ਪਹਿਲੇ ਰਾਊਂਡ ਦਾ ਤੀਸਰਾ ਮੈਚ ਹੈ, ਉਹ ਪੰਜਾਬ ਦੀਆਂ ਜਿੱਥੇ 8 ਕਲੱਬਾਂ ਬੜੀਆਂ ਮਸ਼ਹੂਰ ਕਲੱਬਾਂ ਸੱਦੀਆਂ ਗਈਆਂ ਨੇ, ਉਹਨਾਂ ਵਿੱਚੋਂ ਆਹ ਵੀ ਮੈਚ ਜਿਹੜਾ ਇੱਕ ਬਹੁਤ ਸਿਰੇ ਦਾ ਮੈਚ ਹੋਣਾ, ਬੜਾ ਚੋਟੀ ਦਾ ਮੈਚ ਹੋਣਾ ਹੈ। ਦੋਨੋਂ ਹੀ ਕਲੱਬਾਂ ਜਿਹੜੀਆਂ ਹੈ, ਇੱਕ ਪਾਸੇ ਸਾਡੇ ਕੇਵਲ ਸਿੰਘ ਜੀ ਘੋਲੂ ਮਾਜਰਾ ਜੀ, ਔਰ ਸਾਡੇ ਇੱਧਰਲੇ ਪਾਸੇ ਮੈਂ ਜਾਫੀਆਂ ਦੇ ਵਿੱਚ ਵੇਖਦਾ ਹੈ ਢੰਗਰਾਲੀ ਪਿੰਡ ਸਹੇੜੀ ਵਾਲੇ ਭੀਮੇ ਦੇ ਪਿੰਡ ਦੇ ਨਜ਼ਦੀਕ ਹੈ, ਔਰ ਉਸ ਪਿੰਡ ਦਾ ਤਰਲੋਚਨ ਸਿੰਘ ਕੈਪਟਨ ਬੜਾ ਮਸ਼ਹੂਰ ਕਬੱਡੀ ਖਿਡਾਰੀ ਰਿਹਾ। ਲੈ ਵੀ ਛਿੰਦਿਆ ਹੱਥ ਖੜਾ ਕਰ ਵੀ ਤੂੰ ਉਸ ਤਰਲੋਚਨ ਸਿੰਘ ਦਾ ਪਿੰਡੂ ਹੈ, ਜਿਸ ਨੌਜਵਾਨ ਨੂੰ ਤੁਸੀਂ ਵੈਨਕੋਵਰ ਵਾਲੇ ਪੁਰੇਵਾਲ ਭਰਾਵਾਂ ਦੀ ਵੈਨਕੋਵਰ ਲਾਇਨਸ ਲਈ ਜਾਫੀ ਖੇਡਦਿਆਂ ਵੇਖਿਆ, ਸ਼ੇਰੂ ਧਨੌਰੀ ਹੱਥ ਖੜਾ ਕਰੇਗਾ, ਆਇਆ ਜਿਹੜਾ ਉਸ ਲੀਗ ਦੇ ਵਿੱਚ ਨੌਜਵਾਨ ਖੇਡਿਆ। ਅਤੇ ਉੱਧਰਲੇ ਪਾਸੇ ਲੱਖਾ ਵੀ ਕਹਿੰਦੇ ਢੰਡੋਲੀ ਵਾਲਾ ਮੱਥਾ ਟੇਕ ਰਿਹਾ ਹੈ, ਅਤੇ ਇੱਧਰਲੇ ਪਾਸੇ 16 ਪਿੰਡਾਂ ਦੇ ਮੈਚਾਂ ਦਾ ਬੈਸਟ ਰੇਡ ਰਿਹਾ ਸ਼ਰਨਜੀਤ ਛੰਨੂ ਵੀ ਮੇਰੇ ਨੇੜੇ ਹੈ। ਲੈ ਵੀ ਸ਼ਰਨਜੀਤ ਹੱਥ ਖੜਾ ਕਰ ਵੀ ਨੌਜਵਾਨ ਹੈ, ਪੰਜਾਬ ਦੇ 16 ਜਿਹੜੇ ਪਿੰਡਾਂ ਦੇ ਟੂਰਨਾਮੈਂਟ ਹੋਏ ਹੈ, ਸੋ ਉਹਨਾਂ ਦਾ ਇਹ ਨੌਜਵਾਨ ਜਿਹੜਾ ਬੈਸਟ ਰਿਹਾ। ਲਓ ਪਹਿਲੀ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਇਸ ਵੇਲੇ ਵੇਖਦੇ ਹੈ ਵੀ ਕਿਹਦੀ ਵਾਰੀ ਆਉਂਦੀ ਹੈ, ਔਰ ਇੱਧਰਲੇ ਪਾਸੇ ਸੰਜੀਵ ਸੁਰਖਪੁਰੀ ਹੈ ਪੰਡਿਤ, ਜਿਸ ਸੁਰਖਪੁਰ ਨੇ ਬੜੇ ਵੱਡੇ ਵੱਡੇ ਖਿਡਾਰੀ ਪੈਦਾ ਕੀਤੇ ਹੈ। ਲਓ ਦੋਨਾਂ ਟੀਮਾਂ ਦੇ ਵਿਚਕਾਰ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ, ਔਰ ਪਹਿਲੀ ਰੇਡ ਇਸ ਵੇਲੇ ਮੈਦਾਨ ਦੇ ਵਿੱਚ ਇਸ ਗੱਭਰੂ ਨੇ ਪਾ ਦਿੱਤੀ ਹੈ, ਦਸ਼ਮੇਸ਼ ਕਬੱਡੀ ਕਲੱਬ ਨਕੋਦਰ ਦਾ ਖਿਡਾਰੀ, ਔਰ ਪਹਿਲੀ ਰੇਡ ਦੇ ਉੱਪਰ ਹੀ ਵੇਖੋ ਉਧਰਲੇ ਪਾਸੇ ਸ਼ੇਰੂ ਧਨੌਰੀ, ਅਤੇ ਇਧਰਲੇ ਪਾਸੇ ਫੜਿਆ ਹੋਇਆ ਗੁੱਟ, ਕਹਿੰਦੇ ਹੁੰਦੇ ਜਾਨ ਸ਼ਿਕੰਜੇ ਵਿੱਚ ਫਸੀ ਹੋਈ, ਪਰ ਨੌਜਵਾਨ ਬਹੁਤ ਸੋਹਣਾ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ ਨੌਜਵਾਨ। ਪਹਿਲਾ ਪੁਆਇੰਟ ਜਿਹੜਾ ਲੈ ਵੀ ਲਖਵੀਰ ਸਿੰਘ ਫੀਰੇ ਵੇਖ, ਇਧਰਲੇ ਪਾਸੇ ਪਹਿਲਾ ਪੁਆਇੰਟ ਲੈ ਕੇ ਨੌਜਵਾਨ ਵਾਪਸ ਆਇਆ ਦਸ਼ਮੇਸ਼ ਕਬੱਡੀ ਕਲੱਬ ਨਕੋਦਰ ਦੇ ਵਾਸਤੇ। ਅਗਲੀ ਰੇਡ ਜਿੰਨੇ ਮੇਰੇ ਵੀਰ ਖਿਡਾਰੀਆਂ ਤੋਂ ਬਿਨਾਂ ਹੈ, ਬਾਕੀ ਸਾਰੇ ਮੇਰੇ ਵੀਰ ਸਹੀ ਸਥਾਨ 'ਤੇ ਸ਼ੋਭਤ ਹੋ ਜਾਓ, ਤਾਂ ਕਿ ਜਿੰਨੇ ਵੀ ਬਾਹਰਲੇ ਪਾਸੇ ਮੇਰੇ ਵੀਰ ਬੈਠੇ ਹੈ ਉਹਨਾਂ ਨੂੰ ਮੈਂ ਜਿਹੜਾ ਬਿਨਾਂ ਰੁਕਾਵਟ ਜਿਹੜਾ ਨਜ਼ਰ ਆ ਸਕੇ। ਲਓ ਇਧਰਲੇ ਪਾਸੇ ਦੇਖੋ ਸ਼ਹੀਦ ਹਨੂੰਮਾਨ ਸਿੰਘ ਕਬੱਡੀ ਕਲੱਬ ਦਾ ਖਿਡਾਰੀ ਇਸ ਵੇਲੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਧਿਆ ਹੋਇਆ, ਬਹੁਤ ਤਕੜਾ ਮੈਚ ਇੱਕੋ